हम लोग पाकिस्तान बॉर्डर के बिल्कुल ही क्लोज खड़े हुए हैं, तो ऐसा कितनी दूर है पाकिस्तान? मन में मेरे बहुत सारे सवाल थे कि इस पाकिस्तान के पास वाले गांव अटारी में लोग कैसे रहते हैं, इन लोगों के अंदर कितना डर है बॉर्डर के पास होने का, और भी इस तरीके के बहुत सारे सवालों का आंसर ढूंढने के लिए मैं पहुंच गया लास्ट स्टेशन ऑफ इंडिया अटारी, और यू कैन से लास्ट विलेज ऑफ इंडिया अटारी। हाँ जी, कीड़े पकौड़े के ने ब्रेड पकौड़ी है के ने? ये हुन आया मजा। तो आज सुबह की पहली ट्रेन पकड़ के अमृतसर से मैं आ गया अटारी। ये वाला जो रास्ता है ना, ये सीधा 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 हमारे को पाकिस्तान लाहौर ले जाएगा। बाकी मैं जा रहा हूँ अभी अटारी वाला गांव घूमने, अटारी वाला पिंड घूमने के लिए, ठीक है? तो आपको साथ लेके चलते हैं। जो भी कुछ अपने को यहाँ पर देखने को मिलेगा ना, वो सारी चीज़ें इस ब्लॉग में ज़रूर दिखाऊंगा, ठीक है? आपको भी कुछ डिफरेंट वाला फील होगा हमारे साथ, क्योंकि मैं भी इन सब चीज़ों को ना पहली बार ही एक्सपीरियंस करने वाला हूँ। तो अपने स्टाइल में आपको अटारी वाला गांव दिखाते हैं, ठीक है? हाँ जी, ओए खाना नहीं है इसको, खाने लगा हुआ इसको। चलो ठीक है, खेलो खेलो, इंजॉय करो, अपना ध्यान रखो, और प्लेटफॉर्म पे नहीं जाना भाई, कहीं गाड़ी के नीचे आ जाओ, ठीक है? चलो बाय। अटारी बॉर्डर के पास मेरे को ये पहला स्कूल दिखा, श्री गुरु हरकिशन पब्लिक स्कूल अटारी। तो बिल्कुल अटारी बॉर्डर पे ही ये स्कूल है, स्कूल के बच्चे स्कूल जा रहे हैं क्योंकि सुबह के ना 8:30 हुए हैं, और पास में ही पाकिस्तान बॉर्डर है बट हमारे इंडिया के अंदर यहाँ पे स्कूल भी है बच्चों के लिए, इस गांव के अंदर बेसिकली। तो यहाँ आके सबसे पहले मैं गया श्याम सिंह जी अटारी जी की समाधि पे, और ये श्याम सिंह जी अटारी वो है जिनके नाम पे ये पूरा गांव है। एंड श्याम सिंह जी अटारी जर्नैल थे महाराजा रंजीत सिंह जी के। बाकी यहाँ पर आके इनके बारे में काफी कुछ सुनने को और देखने को भी मिला, साथ के साथ यहाँ पर एक म्यूजियम भी बना हुआ है, उसके अंदर भी इनकी हिस्ट्री और इनके इतिहास के बारे में, इन्होंने कहाँ कहाँ पे कैसे कैसे लड़ाइयाँ लड़ी, किस किस के साथ लड़ाइयाँ लड़ी, और किन किन को इंसाफ दिलाने के लिए इन्होंने लड़ाइयाँ लड़ी, तो वो सारा का सारा इतिहास आज भी इस म्यूजियम के अंदर मौजूद है। अगर आपको भी कभी चेक करना हो तो आप गूगल पे या यहाँ पर आके एक बारी चेक कर लेना। फिर इनकी समाधि के पास ना मेरे को एक बरगद का पेड़ दिखा जिसके बीच में से खजूर का पेड़ निकल रहा था। इस चीज को देख के तो मैं हैरान ही रह गया, और ये चीज मैंने पहली बार अपनी लाइफ में देखी है। और उसके बाद मैं यहाँ से निकल पड़ा श्याम सिंह जी अटारी वालों की हवेली देखने के लिए, क्योंकि उनकी हवेली से मुझे उनके बारे में और इतिहास पता लगना था, और साथ के साथ आजकल उनकी हवेली की देखभाल अभी ही कुछ दिनों पहले ही
ਕੁਛ ਗੁਰੂ ਕੇ ਸਿੱਖੋ ਨੇ ਸੰਭਾਲੀ ਹੈ। ਸ਼ਹੀਦਾਂ ਸਿੰਘਾਂ ਦੀ ਕਲਾ ਵਰਤੀ ਇੱਥੇ ਬਸੇਰਾ ਨਹੀਂ ਕਿਸੇ ਕੋ ਹੋਇਆ, ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰੂ ਪੰਥ ਖਾਲਸੇ ਨੇ ਪੜਾਅ ਲਾਏ, ਬਾਣੀ ਚੱਲਦੀ, ਬੱਚੇ ਸੰਥਿਆ ਕਰਦੇ ਨੇ, ਹੁਣ ਖਾਲਸਾ ਪੰਥ ਵਸ ਰਿਹਾ, ਲੋਹ ਲੰਗਰ ਤਪ ਰਿਹਾ, ਆਇਆ ਗਿਆ ਜਲ ਪਾਣੀ ਛਕਦਾ, ਬੱਚੇ ਸੰਥਿਆ ਕਰਦੇ ਆ। ਸਾਡਾ ਇਹੀ ਮਕਸਦ ਗੁਰੂ ਕਿਰਪਾ ਕਰੇ, ਲੰਗਰ 24 ਘੰਟੇ ਹੋਵੇ, ਆਇਆ ਗਿਆ ਇੱਥੇ ਰਹਿ ਸਕੇ, ਇੱਦਾਂ ਦਾ ਪ੍ਰਬੰਧ ਕਰਾਂਗੇ ਗੁਰੂ ਦੀ ਕਿਰਪਾ ਨਾਲ, ਸ਼ਹੀਦਾਂ ਦੀ ਕਿਰਪਾ ਨਾਲ। ਬਾਕੀ ਹੁਣ ਹੌਲੀ ਹੌਲੀ ਇਹਨੂੰ ਬਣਾਵਾਂਗੇ, ਮੁਰੰਮਤ ਕਰਾਂਗੇ, ਇਹਨੂੰ ਹੋਰ ਸਾਂਭਾਂਗੇ, ਆਪਣਾ ਇਤਿਹਾਸ ਹੈ ਖਾਲਸੇ ਪੰਥ ਦਾ, ਜਿਹੜੇ ਪੁਰਾਣੀਆਂ ਚੀਜ਼ਾਂ ਨਾ ਜੀ, ਇਹ ਆਪਣਾ ਵਿਰਸਾ ਜਿਹੜਾ ਹੈ, ਆਪਣੀ ਜਾਇਦਾਦ, ਅਸਲ ਜਿਹੜੀ ਅਸਲ ਜਾਇਦਾਦ ਖਾਲਸੇ ਦੀ ਇਹੋ ਹੀ ਆ, ਇਹਨੂੰ ਸਾਂਭਣ ਵਾਸਤੇ ਸ਼ਸਤਰ ਬਸਤਰ, ਖਾਲਸੇ ਦੀਆਂ ਛਾਉਣੀਆਂ, ਖਾਲਸੇ ਦੇ ਕਿਲੇ ਹੋਏ, ਇਹ ਸਾਰੇ ਸਾਡੇ ਸਾਂਭਣ ਵਾਸਤੇ। ਆ ਜਾਓ ਦਰਸ਼ਨ ਕਰੀਏ, ਖੂਬ ਇਤਿਹਾਸਿਕ ਬਾਬਾ ਜੀ ਦਾ ਹੈਗਾ, ਦਿਖਾਓ। ਹਾਂਜੀ ਆ ਜਾਓ, ਹਾਂਜੀ ਦਰਸ਼ਨ ਕਰ ਸਕਦੇ, ਇੱਥੋਂ ਜਲ ਪਾਣੀ ਵਰਤਣ ਵਾਸਤੇ ਖੂਬ ਪੁਰਾਤਨ, ਠੀਕ ਹੈ, ਹਾਂਜੀ ਬਹੁਤ ਡੰਘਾਈ ਚ ਆ ਜਾਓ, ਉੱਪਰ ਉੱਪਰ ਸਾਰਾ ਕਿਲਾ ਬਹੁਤ ਮਹਾਰਾਜ ਦੀ ਕਿਰਪਾ, ਸ਼ਹੀਦਾਂ ਦੀ ਉਦਾਂ ਹੀ ਬਣਿਆ ਪਿਆ ਜਿੱਦਾਂ ਦਾ ਬਾਬਾ ਜੀ ਨੇ ਬਣਵਾਇਆ। ਹਾਂਜੀ ਆਪ ਜੀ ਦੇਖ ਸਕਦੇ, ਹੁਣ ਐਡੀਆਂ ਚੌੜੀਆਂ ਕੰਧਾਂ ਮਹਾਰਾਜ ਅੱਜ ਬਣਾਉਣੀਆਂ, ਮਤਲਬ ਇੰਨੀਆਂ ਸੌਖੀਆਂ ਹੀ ਨਹੀਂ। ਬਿਲਕੁਲ ਬਿਲਕੁਲ, ਦੇਖੋ ਕਿੱਡੀ ਚੌੜੀ ਹੈ, ਮਤਲਬ ਹੈ ਨਾ ਕੰਧ ਆ, ਇਹਨੂੰ ਉਹਨਾਂ ਸ਼ਹੀਦਾਂ ਸਿੰਘਾਂ ਆਪਣੇ ਹੱਥੀਂ ਬਣਵਾਇਆ ਜੀ। ਦੂਸਰੀ ਇਹ ਤਰਤੀਬ ਨਾਲ ਬਣੀਆਂ ਜਿਹੜਾ ਦੁਸ਼ਮਣ ਚੱਕਦਮ ਉੱਪਰ ਨੂੰ ਨਾ ਆ ਸਕੇ, ਓਕੇ, ਇਹ ਸਿੱਧੀਆਂ ਸਪਾਟ ਨੇ ਪੌੜੀਆਂ। ਹਾਂਜੀ ਹਾਂਜੀ, ਜਰਨੈਲਾਂ ਦੀ ਨੀਤੀ ਹੋਇਆ ਕਰਦੀ ਸੀ, ਜਰਨੈਲ ਕੋਈ ਵੀ ਕੰਮ ਕਰਦੇ ਉਹ ਬੜੀ ਤਰਤੀਬ ਨਾਲ ਕਰਦੇ, ਫੌਜ ਦਾ ਹਰ ਇੱਕ ਸੁੱਖ ਵੇਖ ਕੇ, ਕੋਈ ਹਾਨੀ ਨਾ ਕਿਸੇ ਨੂੰ ਹੋ ਜਾਵੇ, ਇਸ ਤਰਤੀਬ ਨਾਲ ਹੀ ਇਹ ਕਿਲ੍ਹਾ ਬਣਿਆ ਜੀ। ਵੀ ਕੁਛ ਨਹੀਂ ਜਾਣਾ, ਜਿਹਨਾਂ ਦੇ ਕੋਲ ਥਾਮ ਹੋਣ ਉਹਨਾਂ ਵੀ ਕੁਛ ਨਹੀਂ ਲੈ ਜਾਣਾ, ਪਰ ਸਾਡਾ ਮੁੱਖ ਨਿਸ਼ਚਾ ਇਹ ਆ ਵੀ ਚਾਹੇ ਤੁਸੀਂ ਸਾਂਭੋ ਚਾਹੇ ਸਾਨੂੰ, ਹੈ ਨਾ, ਸੇਵਾ ਹੀ ਕਰਨ ਦਿਓ, ਇੱਥੇ ਸਫਾਈ ਰੱਖੋ, ਇੱਥੇ ਬਾਣੀ ਪੜ੍ਹੋ, ਇੱਥੇ ਇਹਦਾ ਗੰਦ ਨਾ ਖਿਲਾਰੋ, ਤੁਹਾਡਾ ਤੁਸੀਂ ਵੀ ਨਾਲ ਲੈ ਜਾਣਾ, ਸਾਡਾ ਅਸੀਂ ਵੀ ਨਹੀਂ ਨਾਲ ਲੈ ਜਾਣਾ। ਅੱਜ 178 ਸਾਲ ਹੋ ਗਏ ਬਾਬਾ ਜੀ ਨੂੰ ਗਿਆਨ ਸ਼ਹੀਦੀ ਹੋਈ, ਬਾਬਾ ਜੀ, ਹਾਂਜੀ, ਬਾਬਾ ਜੀ ਨੇ 8 ਫਰਵਰੀ ਨੂੰ ਚਿੱਠੀ ਫੜੀ ਇੱਥੇ, ਚਿੱਠੀ ਪੜ੍ਹ ਕੇ ਮਹਾਰਾਣੀ ਜਿੰਦਾਂ ਦੀ, ਫਿਰ 8 ਰਾਤ ਜਿਹੜੀ 8 ਫਰਵਰੀ ਦੀ ਰਾਤ ਆ ਨਾ, ਬਾਬਾ ਜੀ ਸੁੱਖ ਲੈਣ, ਸੁੱਖ ਨਹੀਂ ਲਿਆ ਬਾਬਾ ਜੀ ਨੇ, ਜੁੱਗਾਂ ਵਾਂਗੂ ਰਾਤ ਬਤੀਤ ਹੋਈ, ਕਿਉਂਕਿ ਮਰਦ ਸਨ, ਅਸਲੀ ਮਰਦ ਸਨ, ਅੰਦਰ ਚਿੰਗਾਰੀ ਸੀ ਵੀ ਧਰਮ ਖਾਤਰ ਸਿੱਖੀ ਖਾਤਰ ਲੜਨਾ ਹੈ। ਅਤੇ 9 ਫਰਵਰੀ ਨੂੰ ਬਾਬਾ ਜੀ ਨੇ ਅਰਦਾਸਾ ਸੋਧਿਆ, ਇਸ ਸਥਾਨ ਤੋਂ ਇਸੇ ਕਿਲ੍ਹੇ ਜਿੱਥੇ ਆਪਾਂ ਖਲੋਤੇ ਹਾਂ, ਇੱਥੋਂ ਬਾਬਾ ਜੀ ਨੇ ਅਰਦਾਸਾ ਸੋਧਿਆ, ਘੋੜੇ ਦੇ ਸਵਾਰ ਹੋ ਕੇ ਸਿੰਘਾਂ ਨੂੰ ਫੌਜ ਨੂੰ ਲੈ ਕਰਕੇ ਸਭਰਾਵਾਂ ਦੀ ਜੰਗ ਲੜੀ। 10 ਫਰਵਰੀ ਕੱਲ੍ਹ ਜਦੋਂ ਭੋਗ ਪੈਣਗੇ, ਕੱਲ੍ਹ 10 ਫਰਵਰੀ ਨੂੰ, ਕੱਲ੍ਹ ਬਾਬਾ ਮਹਾਂ ਸਿੰਘ ਜੀ, ਬਾਬਾ ਸ਼ਾਮ ਸਿੰਘ ਸਾਹਿਬ ਜੀ ਅਟਾਰੀ ਵਾਲਾ, ਅਤੇ ਬਾਬਾ ਜੈਮਲ ਸਿੰਘ ਜੀ ਨਿਹੰਗ ਸਿੰਘ, ਇਹਨਾਂ ਦੀ ਸ਼ਹੀਦੀ ਹੁੰਦੀ 10 ਫਰਵਰੀ ਨੂੰ, ਗੋਲੀਆਂ ਵੱਜਦੀਆਂ ਨੇ, ਸਿੱਖੀ ਖਾਤਰ ਐਡੇ ਵੱਡੇ ਸ਼ਹੀਦ ਹੋਏ ਹੀਆਂ ਨੇ, ਕਿਸੇ ਨੇ ਕੁਛ ਨਹੀਂ ਲੈ ਜਾਣਾ, ਪਰ ਸਾਂਭੀਏ, ਦੱਸੀਏ ਵੀ ਕੀ ਮਾਰਾਂ ਉਹਨਾਂ ਦੀਆਂ, ਕੀ ਉਹਨਾਂ ਸਾਡੇ ਵਾਸਤੇ ਮਤਲਬ ਕੁਰਬਾਨੀਆਂ ਕੀਤੀਆਂ, ਅਤੇ ਉਸ ਕੁਰਬਾਨੀ ਨੂੰ ਸਮਝ ਕੇ ਉਹਨਾਂ ਨੂੰ ਨਮਸਕਾਰ ਕਰੀਏ। ਇਹ ਨਹੀਂ ਵੀ ਜ਼ਰੂਰੀ ਆ ਜੋੜ ਮੇਲਾ ਅਤੇ ਅੱਜ ਹੀ ਲੰਗਰ ਲਾ ਤਾ ਅਤੇ ਅੱਜ ਹੀ ਸਾਰਿਆਂ ਨੂੰ ਛਕਾ ਤਾ, ਇੱਥੇ ਲੰਗਰ 24 ਘੰਟੇ ਚੱਲੇ ਮਹਾਰਾਜ, ਇੱਥੇ ਤੰਬਾਕੂ ਡਿੱਗ ਜਾਵੇ, 12 ਸਾਲ ਉੱਥੇ ਗੰਨਾ ਲਾਇਆ ਜਾਵੇ, ਫਿਰ ਮੰਨਿਆ ਜਾਂਦਾ ਵੀ ਪੈਲੀ ਕੁਛ ਬੀਜਣ ਦੇ ਵਰਾਂਗ ਹੁੰਦੀ ਆ, ਅਤੇ ਸ਼ਹੀਦਾਂ ਦੇ ਸਥਾਨ 'ਤੇ ਆਪਾਂ ਐਸੀ ਮਾੜੀ ਵਸਤੂ ਸੁੱਤੀ ਆ, ਪੱਠੇ ਬੀਜੇ ਆਪਾਂ, ਉੱਥੇ ਕੋਈ ਗੁਰਬਾਣੀ ਸਿਖਾਓ ਬੱਚਿਆਂ ਨੂੰ, ਕੋਈ ਲੰਗਰ ਪੱਕੇ, ਗਰੀਬ ਆ ਕੇ ਲੰਗਰ ਛਕੇ, ਇਹੀ ਸਾਡਾ ਨਿਸ਼ਚਾ ਹੈ। ਅਸੀਂ ਆਹਨੇ ਕੁਛ ਨਹੀਂ ਖੜਨਾ, ਫਿਰ ਮੈਂ ਇਹੀ ਗੱਲ ਆਉਂਦਾ, ਕੁਛ ਨਹੀਂ ਖੜਨਾ, ਬਾਕੀ ਸਾਂਭੋ, ਸੇਵਾ ਕਰੋ, ਪੰਥ ਨੂੰ ਦਿੱਤਾ ਜਿਹੜਾ ਇਹ ਸਥਾਨ ਆ, ਕਿਤੇ ਵੀ ਨਹੀਂ ਜਾਣਾ, ਪੰਥ ਨੇ ਇੱਥੇ ਰਹਿ ਕਰਕੇ ਸੇਵਾ ਕਰਨੀ ਆ। ਹੁਣ ਗਿਆਨੀ ਜੀ ਸੰਥਿਆ ਦਿੰਦੇ ਬੱਚਿਆਂ ਨੇ, ਬਹੁਤ ਸੰਥਿਆ ਨਾਲ ਬੱਚੇ ਜੁੜੇ ਵੀ ਨੇ, ਬਾਹਰੋਂ ਵਿਦੇਸ਼ਾਂ ਤੋਂ ਵੀ ਸਿੰਘ ਜੁੜੇ ਗਿਆਨੀ ਜੀ ਨਾਲ, ਇੱਧਰੋਂ ਵੀ ਜੁੜੇ ਨੇ, ਅਸੀਂ ਆਹਨੇ ਹੋਰ ਵਾਧਾ ਹੋਵੇ ਸਿੱਖੀ ਦਾ, ਇਸੇ ਤਰ੍ਹਾਂ ਸਿੱਖੀ ਵੱਧ ਸਕਦੀ ਆ, ਹੋਰ ਜੇ ਆਪਾਂ ਮਤਲਬ ਆਖੀਏ ਵੀ ਭੇਖ ਨਾਲ ਸਿੱਖੀ ਨਹੀਂ ਵੱਧ ਸਕਦੀ, ਸਿੱਖੀ ਵੱਧਦੀ ਪ੍ਰੇਮ ਨਾਲ, ਬਿਲਕੁਲ, ਅਤੇ ਪ੍ਰੇਮ ਨਾਲ ਸਿੱਖੀ ਵੱਧ ਸਕਦੀ ਹੈ, ਗੁਜ਼ਾਰਿਸ਼ ਕਰਦੇ ਹਾਂ, ਗੁਰੂ ਗਾੜੀ ਬੇਨਤੀ ਕਰਦੇ ਹਾਂ, ਗੁਰੂ ਸੇਵਾ ਬਖਸ਼ੇ, ਇਸ ਤਰ੍ਹਾਂ ਗੁਰੂ ਦੇ ਚਰਨਾਂ 'ਚ ਲੱਗੀ ਰਹੀਏ ਜੀ, ਬੜਾ ਧੰਨਵਾਦ ਤੁਹਾਡਾ ਜੀ, ਹਾਂ ਜੀ, ਥੈਂਕ ਯੂ ਜੀ। ਜਦੋਂ ਬਾਬਾ ਸ਼ਾਮ ਸਿੰਘ ਦੀ ਸ਼ਹੀਦੀ ਹੁੰਦੀ ਹੈ ਨਾ, ਇਹ ਤਲਵਾਰ ਦਾ ਮੁੱਠਾ ਹੀ ਉਹਨਾਂ ਦੇ ਹੱਥ ਵਿੱਚ ਰਹਿ ਗਿਆ ਸੀ, ਬਾਕੀ ਸਾਰੀ ਤਲਵਾਰ ਟੁੱਟ ਗਈ ਸੀਗੀ ਮੈਦਾਨ ਦੇ ਜੰਗ ਵਿੱਚ, ਅਤੇ ਬਾਬਾ ਜੀ ਦੇ ਹੱਥ ਵਿੱਚ ਜਦੋਂ ਉਹਨਾਂ ਦਾ ਸਰੀਰ ਚੁੱਕ ਕੇ ਲਿਆਂਦਾ ਗਿਆ, ਅਤੇ ਉਹਨਾਂ ਦੇ ਹੱਥ ਦੇ ਵਿੱਚੋਂ ਇਹ ਮੁੱਠਾ ਬਾਬਾ ਜੀ ਦੇ ਖੋਲ੍ਹ ਕੇ ਫਿਰ ਕੱਢਿਆ ਗਿਆ, ਇੰਨੇ ਸੂਰਬੀਰਤਾ ਦੇ ਨਾਲ ਉਹਨਾਂ ਨੇ ਜੰਗ ਲੜੀ ਸਭਰਾਵਾਂ ਦੇ ਮੈਦਾਨ ਦੇ ਵਿੱਚ।
ਅਤੇ ਬਾਬਾ ਜੀ ਅਸੀਂ ਇਹੀ ਚਾਹੁੰਦੇ ਸਾਡੇ ਮਨ ਦੇ ਵਿੱਚ ਇੱਕ ਸੰਗਤਾਂ ਨੂੰ ਅਸੀਂ ਜੇ ਵਿਦੇਸ਼ ਵੀ ਬੈਠੀਆਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੇ ਖਾਤਿਆਂ ਦੇ ਵਿੱਚ ਸਾਨੂੰ ਕੋਈ ਲੋੜ ਨਹੀਂ, ਸਾਨੂੰ ਪੈਸਾ ਨਹੀਂ ਚਾਹੀਦਾ, ਇਹਨਾਂ ਚੀਜ਼ਾਂ ਨੂੰ ਸਾਂਭ ਲਓ, ਆਹ ਜਿਹੜੇ ਬੱਚੇ ਆ ਤੁਹਾਡੇ ਆ, ਆਉਣ ਵਾਲਾ ਭਵਿੱਖ ਆ, ਇਹਨਾਂ ਨੂੰ ਸਾਂਭ ਲਓ, ਜੋ ਇਹਨਾਂ ਦੇ ਮਨ ਦੀ ਇੱਛਾ ਹੈ ਬੱਚੇ ਸ਼ਾਮਾਂ ਨੂੰ ਕਿਤੇ ਆਇਓ ਸਾਡੇ ਕੋਲ, ਤੁਹਾਨੂੰ ਦਰਸ਼ਨ ਕਰਾਵਾਂਗੇ, ਬੱਚਿਆਂ ਦੇ ਦੁਮਾਲੇ ਸੱਜੇ ਆ, ਉਹਨਾਂ ਨੇ ਬਹੁਤ ਸੋਹਣੇ ਸੁੰਦਰ ਤਰੀਕੇ ਦੇ ਨਾਲ ਮਹਾਰਾਜ ਦੀ ਕਿਰਪਾ ਸਾਰਿਆਂ 'ਤੇ ਹੋਈ ਆ, ਬਾਣੇ ਸਮੇਤ ਆਉਂਦੇ ਆ, ਗੱਤਕਾ ਖੇਡਦੇ ਆ, ਅਤੇ ਸਾਡੇ ਮਨ ਦੀ ਇੱਛਾ ਵੀ ਅਸੀਂ ਜਿਹੜੇ ਸਕੂਲਾਂ ਦੇ ਵਿੱਚ ਕੰਮ ਨਹੀਂ ਮਾਸਟਰ ਭੈਣ ਜੀ ਅੱਜ ਕਰਾ ਰਹੇ ਬੜੀਆਂ ਬੜੀਆਂ ਤਨਖਾਹਾਂ ਲੈ ਕੇ, ਅਸੀਂ ਉਹ ਕੰਮ ਕਰ ਲਈਏ ਅਤੇ ਸ਼ਹੀਦਾਂ ਦੇ ਖੁਸ਼ੇ ਲਈਏ, ਤੁਸੀਂ ਵੱਧ ਤੋਂ ਵੱਧ ਸਾਡਾ ਚਲੋ ਸੰਯੋਗ ਦਿਓ ਜਿੰਨੇ ਜੋਗੇ ਜੋ ਤੁਹਾਡੇ। ਕੋਈ ਵੀ ਤੁਸੀਂ ਕੋਈ ਆਪਣਾ ਨੰਬਰ ਸ਼ੇਅਰ ਕਰਨਾ ਚਾਹੋਗੇ? ਹਾਂਜੀ ਨੰਬਰ ਦੱਸ ਦਿੰਦੇ ਹਾਂ, ਤੁਸੀਂ ਉੱਥੇ ਜਿਸ ਤਰ੍ਹਾਂ ਦੀ ਕੋਈ ਸੇਵਾ, ਬਾਕੀ ਜਿਹੜਾ ਕੋਈ ਸਿੱਖ ਆ ਕੇ ਆਉਂਦਾ ਵੀ ਮੈਂ ਇਸ ਤਰ੍ਹਾਂ ਆਪ ਲਾ ਕੇ ਖਲੋ ਕੇ ਸੇਵਾ ਕਰਵਾਉਣੀ, ਉਹ ਵੀ ਕਰਵਾ ਸਕਦਾ, ਸਾਡੇ ਮਨ 'ਚ ਕੋਈ ਤ੍ਰਿਸ਼ਨਾ ਨਹੀਂ। ਹਾਂ ਬੋਲੋ। 888 ਓਕੇ 7 2 5 9 0 5 8 3। ਕੀ ਨਾਮ ਆਏਗਾ? ਇਹ ਗੁਰਜੰਟ ਸਿੰਘ ਜੀ, ਚਾਹੇ ਸਾਹਿਬ ਸਿੰਘ ਆਵੇਗਾ ਜੀ। ਅਤੇ ਦੂਸਰਾ ਨੰਬਰ ਜੀ ਆਪ ਜੀ ਲਿਖਣਾ ਤਾਂ ਉਹ ਲਿਖ ਲਓ, 6239957289। ਕੀ ਨਾਮ? 9 3 97 5 2 99 ਸਾਹਿਬ ਸਿੰਘ ਨਾਮ ਹੈ ਜੀ। ਇੱਥੇ ਅਸੀਂ ਸੱਚੇ ਪਾਤਸ਼ਾਹ ਗਾੜੀ ਅਰਦਾਸ ਬੇਨਤੀ ਕਰਦੇ, ਮਹਾਰਾਜ ਸੰਗਤਾਂ ਨੂੰ ਸੋਝੀ ਪਾਵੇ, ਹੈ ਨਾ, ਸਮੱਤ ਬਖਸ਼ਣ, ਇਹ ਲੋਕ ਇਸ ਸਥਾਨਾਂ ਨੂੰ ਸਾਂਭਣ, ਸੇਵਾ ਕਰਨ, ਗੁਰਬਾਣੀ ਨਾਲ ਜੁੜਨ, ਅਤੇ ਕਿਸੇ ਨੂੰ ਵੀ ਨਾ ਮਾੜਾ ਆਖੋ, ਧਰਮ ਕੋਈ ਨਹੀਂ ਮਾੜਾ, ਸਿਰਫ ਆਪੋ ਆਪਣੇ ਧਰਮ 'ਚ ਪੱਕੇ ਰਹੋ, ਆਪਣੇ ਧਰਮ ਦਾ ਸਤਿਕਾਰ ਕਰੋ, ਉਹਦੀ ਮਰਿਆਦਾ ਨੂੰ ਮੰਨੋ, ਅਤੇ ਇਹੀ ਆਏ ਗਏ ਸਿੱਖ ਦੀ ਸੇਵਾ ਟਹਿਲ ਕਰੋ, ਪ੍ਰੇਮ ਨਾਲ ਬਚਨ ਕਰੋ, ਹਰ ਇੱਕ ਨੂੰ ਜਲ ਪਾਣੀ ਛਕਾਓ, ਇਹੀ ਗੁਰੂ ਦਾ ਨਿਯਮ ਆ, ਇਹੀ ਗੁਰੂ ਦੀ ਮਰਿਆਦਾ ਹੈ। ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਕੌੜੇ ਹੈਗੇ ਨੇ? ਬ੍ਰੈਡ ਪਕੌੜੇ ਹੈਗੇ ਨੇ, ਗੋਭੀ, ਪਿਆਜ ਦੇ, ਪਾਲਕ ਪਿਆਜ, ਔਰ ਇਹ ਕਿਹੜਾ? ਆਲੂ ਟਿੱਕੀ ਹੈ। ਤੋ ਯੇ ਆ ਗਿਆ ਹੈ ਆਪਣੇ ਪਾਸ ਅਟਾਰੀ ਬਾਰਡਰ ਕੇ ਯਹਾਂ ਕਾ ਬ੍ਰੈਡ ਪਕੌੜਾ, ਕੁਛ ਇਸ ਤਰੀਕੇ ਸੇ ਦਿਖਤਾ ਹੈ। ਬਾਕੀ ਇਸਕੇ ਸਾਥ ਆਪਣੇ ਕੋਲ ਨਾ ਹਰੀ ਚਟਨੀ ਔਰ ਇਹ ਮਿੱਠੀ ਚਟਨੀ ਵੀ ਮਿਲੀ ਹੋਈ ਹੈ, ਔਰ ਸਾਥ ਮੇਂ ਚਮਚ ਹੈ, ਔਰ ਗਰਮ ਗਰਮ ਬ੍ਰੈਡ ਪਕੌੜੇ ਹੈ, ਇਸਕੋ ਖਾਤੇ ਹੈ, ਇੰਜੋਏ ਕਰਤੇ ਹੈ। ਬਹੁਤ ਹੀ ਬੜੀਆ ਬਣਾ ਹੋਇਆ, ਸਿੰਪਲ ਹੈ ਬਟ ਬਹੁਤ ਹੀ ਟੇਸਟੀ ਹੈ, ਜ਼ੁਬਾਨ ਪੇ ਜਾਤੇ ਹੀ ਮੈਂ ਸੋਚ ਕੇ ਇੱਕਦਮ ਅੰਦਰ ਆ। ਬਹੁਤ ਬੜੀਆ ਬਣਾ ਹੋਇਆ। ਅਟਾਰੀ ਬਾਰਡਰ ਕੇ ਪਾਸ ਕੀ ਮਿਠਾਈਆਂ ਹੈ? ਸਾਰੀ ਕੀ ਸਾਰੀ ਵਹੀ ਵਾਲੀ ਹੈ ਜੋ ਹਮਾਰੇ ਯਹਾਂ ਵੀ ਮਿਲਤੀ ਹੈ, ਬਟ ਯਹਾਂ ਪੇ ਨਾ ਬਿਲਕੁਲ ਪਿਓਰ ਮਿਠਾਈਆਂ ਹੋਗੀ, ਕੋਈ ਮਿਲਾਵਟ ਵਗੈਰਾ ਨਹੀਂ ਹੋਗੀ, ਔਰ ਟਰਾਈ ਕਰਤੇ ਹੈਂ ਇੱਕ ਆਧੀ ਮਿਠਾਈ। ਮੇਰੇ ਕੋ ਪੱਕਾ ਪਤਾ ਹੈ ਕਿ ਯਹਾਂ ਕੀ ਮਿਠਾਈਓ ਕਾ ਨਾ ਟੇਸਟ ਹਮਾਰੇ ਵਹਾਂ ਕੀ ਮਿਠਾਈਓ ਸੇ ਬਿਲਕੁਲ ਅਲੱਗ ਹੋਗਾ, ਬੜੀਆ ਵਾਲਾ ਟੇਸਟ ਹੋਗਾ, ਕੁਛ ਪਿਓਰ ਹੋਗੀ ਖਾਣੇ ਮੇਂ, ਤੋ ਖਾ ਕੇ ਟਰਾਈ ਕਰਤੇ ਹੈ। ਬਾਕੀ ਮੈਨੇ ਵੀ ਪਕੌੜੇ ਤੋਂ ਖਾਇਆ ਹੀ ਹੈ, ਪਕੌੜੇ ਬਹੁਤ ਹੀ ਟੇਸਟੀ ਥੇ, ਪਕੌੜਾ ਤੋਂ ਬਹੁਤ ਹੀ ਟੇਸਟੀ ਥਾ, ਤੋ ਮੈਨੇ ਵੀ ਬ੍ਰੈਡ ਵਾਲਾ ਪਕੌੜਾ ਆਇਆ ਨਾ। ਤੋ ਯਹਾਂ ਪਰ ਮੇਰੀ ਮਿਠਾਈ ਆ ਗਈ ਹੈ ਚਮਚਮ, ਸਭ ਸੇ ਪਹਿਲੇ ਤੋ ਮੈਂ ਚਮਚਮ ਹੀ ਖਾਊਂਗਾ, ਔਰ ਇਹ ਹੈ ਗੁਲਾਬ ਜਾਮੁਨ, ਇਹ ਸਾਰੀ ਮਿਠਾਈਆਂ ਫਰੈਸ਼ ਹੈ ਨਾ? ਹਾਂਜੀ ਫਰੈਸ਼ ਹੈ ਨਾ। ਦੋਨੋਂ ਮਿਠਾਈਆਂ ਦਾ ਟੇਸਟ ਬਿਲਕੁਲ ਪ੍ਰੋਪਰ ਦੇਸੀ ਵਾਲਾ ਹੈ, ਔਰ ਬਹੁਤ ਸਿੰਪਲ ਜੀ ਮਿਠਾਈਆਂ, ਮਿੱਠਾ ਵਗੈਰਾ ਵੀ ਬਿਲਕੁਲ ਨੋਰਮਲ ਹੈ, ਕੋਈ ਬਹੁਤ ਜ਼ਿਆਦਾ ਨਹੀਂ ਹੈ, ਓਵਰ ਮਿੱਠੀ ਨਹੀਂ ਹੈ, ਟੇਸਟ ਹਰ ਇੱਕ ਚੀਜ਼ ਬਿਲਕੁਲ ਪਿਓਰ ਹੈ, ਮਜ਼ੇਦਾਰ। ਇਹ ਨਜ਼ਾਰੇ ਨਾ ਅਬ ਹਮਾਰੇ ਕੋਲ ਨਾ ਸ਼ਹਿਰੋਂ ਮੇਂ ਨਹੀਂ ਮਿਲਤੇ ਹੈ ਭਾਈ ਸਾਹਿਬ। ਲੋ ਜੀ ਲੋ,
आ गए हैं हम अटारी के पास अपना अमृतसरी कुलचा खाने। ये हुन आया मजा। जैसा टेस्ट होना चाहिए ना बिल्कुल वैसा ही टेस्ट है। सिंपल से छोले बिना तेल वाले, मसालेदार नान, साथ में ना ये मिर्चों वाली खट्टी मीठी चटनी, क्या बात है, बहुत बढ़िया वाली, मतलब एक नंबर। चटनी के अंदर ना प्याज और टमाटर और हरी मिर्च वगैरह डाली होती है। छोले बिल्कुल प्लेन होते हैं, बेसिक बिना ऑयल वाले। जो ये कुलचा है ये फुल ऑन वाला फिलिंग के साथ भरा होता है और खड़े मसाले इसके अंदर बहुत सारे डले होते हैं जिससे कि इसका फ्लेवर आता है। तो जो सारा फ्लेवर है ना वो इस कुलचे का होता है बेसिकली। बहुत बढ़िया यार, मज़ेदार। लो जी मैं ना रेड़ा कर लिया, इनू रेड़ा कहते हैं, घोड़े वाला रेड़ा, ठीक है। हूँ मैं ना इस घोड़े वाले रेड़े के उपर अटारी वाला जोड़ा पिंड है ना यह थोड़ा जहा घूम जावगा, ठीक है। तो हूँ मैं इतने बैठागा अगे। रोको जी रोको एक मिनट, हाँ रोक लो रोक लो, मैं बैठ जावा जरा एक मिनट। चल भाई की नाम है इस घोड़े का? घोड़ा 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 नहीं, नाम नहीं रखा तुम्हें? है नाम नहीं रखा। ओ भाई की कर रहे हैं, हाले तो मैं बैठे यार। मैंने सोचा कि भाई मैं पैदल पैदल कितना ही घूमूंगा अटारी का जो पिंड है अंदर अंदर से, तो उसके लिए ना मैंने घोड़ा कर लिया है, ये रेड़ा कर लिया बेसिकली। घोड़ा कह लो, रेड़ा कह लो, या घोड़े वाला रेड़ा कह लो, तो ये कर लिया, इसके ऊपर बैठ गया हूँ। और अब ना ये घोड़ा मेरे को गली गली के अंदर घुमा के लेकर आएगा अटारी पिंड के। लो जी मैं भी आ गई है, मैं ब्लैक कलर की 1 2 3 4 5 6 6 मैं जा रही। ओ ये रह गई, ओ तू कह रह गई थी, हेलो हेलो, ये गई ये गई ये गई। कैसे कूदती हुई जा रही है, सही है ना। बाकी हम जा रहे हैं अटारी बॉर्डर के आसपास का सारे ना ये गांव वगैरह घूमने के लिए, तो मैंने कहा चलो आपको भी घुमा देते हैं। इसी बहाने जब आए हैं ना यार इस जगह पे, तो इसको अच्छे से देख के जाएं, है ना। देखो यहाँ पर गाँव की देसी मुर्गियाँ कितनी बड़ी बड़ी हैं, कितनी हेल्दी हेल्दी हैं। हेलो आ, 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 आ। तो घोड़े के ऊपर घूमते घूमते बेसिकली ये घोड़ा है। अरे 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 क्यों गुस्सा खा रहा है भाई, गुस्सा मत खा, मैं तेरे को कुछ नहीं कह रहा, प्यार ही कर रहा हूँ। तो घोड़े के ऊपर घूमते घूमते हम आ गए हैं अजीत सिंह जी के साथ। ऐसे कभी रहते हो तो डर नहीं लगता है कि सामने पाकिस्तान हैगा वे, कभी भी कोई अटैक उटूक हो जाए, कोई बम बुम आके गिर जाए, रात बंदा सुता हो सवेरे आके बम ठा करके गिरे, कोई डर नहीं, कभी कोई लड़ाई वाला झगड़ा नहीं, कोई पंगे वाला काम नहीं, कोई टेंशन वाला काम नहीं, प्यार है। तो ऐसा कितनी दूर हैगा पाकिस्तान? आवाज मार सकते उधर जाके पाकिस्तान वाले ना, ना। आवाज नहीं मार सकते आए हेलो नहीं ना, ना। चलो सही है यार, देख रहे हो हम पाकिस्तान बॉर्डर के बिल्कुल ही, हाँ जी हाँ जी, हम लोग पाकिस्तान बॉर्डर के बिल्कुल ही क्लोज खड़े हुए हैं। बाकी ये सारी ना कनक की फसल है, देख रहे हो कनक ही कनक है, कनक मतलब वीट, ये वीट की फसल है सारी, कनक निकली हुई है इसमें से, कनक के दाने इधर भी और इधर भी। ए फसल कब तक तैयार हो जाएगी पूरी? कदों? विसाखी से, मतलब अप्रैल के महीने। लो जी मैं सरों के खेत के पास भी आ गए हम घूमते घूमते, और कितना सही लग रहा है ना, इसके अंदर जाके फोटोज खिंचवाने का ना एक अलग ही मजा आता है।
ਕਿਉਂ ਜੀ, ਸਹੀ ਕਹਿ ਰਹਾ ਹੂੰ। ਬਾਕੀ ਮੇਰਾ ਨਾ ਇਸ ਹਾਰਸ ਰਾਈਡ, ਇਸ ਰੇੜੇ ਕੇ ਉੱਪਰ, ਰੇੜਾ ਕਹਿੰਦੇ ਨੇ ਇਹਨਾਂ ਨੂੰ, ਘੋੜੇ ਵਾਲਾ ਰੇੜਾ, ਘੋੜੇ ਵਾਲੇ ਰੇੜੇ ਕੇ ਉੱਪਰ ਮੇਰੀ ਰਾਈਡ ਬਹੁਤ ਬੜੀਆ ਮਿਲੀ ਗਈ, ਬਹੁਤ ਮਜ਼ਾ ਆਇਆ। ਕਿ ਪੂਰਾ ਖੇਤ ਐਸੇ ਦੂਰ ਤੱਕ ਘੁੰਮ ਕਰ ਆਇਆ ਹੂੰ ਮੈਂ, ਔਰ ਅਬ ਯਹਾਂ ਸੇ ਨਾ ਵਾਪਸ ਜਾ ਰਹੇ ਹੈ ਅੰਦਰ ਗਾਓਂ ਕੇ ਅੰਦਰ, ਬੇਸਿਕਲੀ ਜਹਾਂ ਪੇ ਘਰ ਹੈ। ਠੀਕ ਹੈ, ਤੋ ਚਲਤੇ ਹੈਂ, ਚਲੋ ਜੀ ਬੈਠੀਏ। ਠੀਕ ਹੈ, ਬੈਠ ਗਏ। ਚਲ ਬਈ ਚਲ ਘੋੜੇ, ਚਲ ਮੇਰੇ ਘੋੜੇ, ਟਿਕ ਟਿਕ ਟਿਕ, ਚਲ ਮੇਰੇ ਘੋੜੇ, ਟਿਕ ਟਿਕ ਟਿਕ। ਹਮ ਪਾਪਾ ਕੇ ਮੋਢੇ ਪਰ ਬੈਠ ਜਾਤੇ ਥੇ ਔਰ ਹਮ ਬੋਲਤੇ ਹੋਤੇ ਥੇ ਬਚਪਨ ਮੇਂ, ਚਲ ਮੇਰੇ ਘੋੜੇ, ਟਿਕ ਟਿਕ ਟਿਕ, ਚਲ ਮੇਰੇ ਘੋੜੇ, ਟਿਕ ਟਿਕ ਟਿਕ। ਯਾਰ ਯੇ ਥਾ ਆਪਣਾ ਆਜ ਸਿੰਪਲ ਸਾ ਦੇਸੀ ਸਾ ਵਲੋਗ, ਜਿਸਕੇ ਅੰਦਰ ਮੈਂ ਸੁਬਹੇ ਅੰਮ੍ਰਿਤਸਰ ਸੇ ਨਿਕਲ ਕਰ ਅਟਾਰੀ ਬਾਰਡਰ ਕੇ ਪਾਸ, ਅਟਾਰੀ ਵਾਲਾ ਯੇ ਜੋ ਗਾਓਂ ਹੈ, ਅਟਾਰੀ ਵਾਲਾ ਪਿੰਡ ਹੈ, ਯੇ ਮੈਂ ਸਾਰਾ ਕਾ ਸਾਰਾ ਘੁੰਮਣੇ ਆਇਆ ਥਾ, ਇਸਕਾ ਐਕਸਪੀਰੀਅੰਸ ਲੈਣੇ ਆਇਆ ਥਾ, ਇਸਕੋ ਮਹਿਸੂਸ ਕਰਨੇ ਆਇਆ ਥਾ, ਔਰ ਸਾਥ ਕੇ ਸਾਥ ਇਸ ਜਗ੍ਹਾ ਕੇ ਇਤਿਹਾਸ ਕੇ ਬਾਰੇ ਮੇਂ ਵੀ ਨਾ ਮੇਰੇ ਕੋ ਕਾਫੀ ਕੁਛ ਸਿੱਖਣੇ ਕੋ, ਸੁਣਨੇ ਕੋ, ਸਮਝਣੇ ਕੋ ਮਿਲਿਆ, ਔਰ ਉਹ ਸਾਰੀ ਚੀਜ਼ਾਂ ਨਾ ਮੈਨੇ ਆਪ ਲੋਕੋ ਕੇ ਸਾਥ ਵੀ ਵਲੋਗ ਕੇ ਅੰਦਰ ਸ਼ੇਅਰ ਕਰੀ ਹੈ। ਬਾਕੀ ਆਪਕੋ ਅਗਰ ਮੇਰਾ ਆਜ ਵਾਲਾ ਵਲੋਗ ਔਰ ਮੇਰਾ ਅਗਰ ਯੇ ਵਾਲਾ ਐਕਸਪੀਰੀਅੰਸ ਔਰ ਇਹ ਸਾਰੀ ਚੀਜ਼ ਅਗਰ ਅੱਛੀ ਲੱਗੀ ਹੈ ਨਾ, ਤਾਂ ਵੀਡੀਓ ਕੋ ਲਾਈਕ ਕਰਨਾ ਔਰ ਸ਼ੇਅਰ ਕਰਨਾ, ਸਾਥ ਕੇ ਸਾਥ ਅਗਰ ਆਪ ਚੈਨਲ ਪੇ ਨਏ ਹੋ ਤਾਂ ਚੈਨਲ ਕੋ ਸਬਸਕ੍ਰਾਈਬ ਕਰਨਾ। ਆਪਣੀ ਕੋਸ਼ਿਸ਼ ਰਹੇਗੀ ਕਿ ਇਸੀ ਤਰੀਕੇ ਸੇ ਕੁਛ ਡਿਫਰੈਂਟ ਡਿਫਰੈਂਟ, ਕੁਛ ਨਈ ਨਈ ਚੀਜ਼ੇ ਆਪ ਲੋਕੋ ਕੇ ਲਈ ਲੇਕਰ ਆਤੇ ਰਹੇ। ਬਾਕੀ ਅਗਰ ਆਪਕੋ ਮੇਰੇ ਸਾਥ ਅਟਾਰੀ ਯੇ ਘੁੰਮ ਕਰ ਮਜ਼ਾ ਆਇਆ ਹੈ, ਤਾਂ ਵੀਡੀਓ ਕੋ ਲਾਈਕ ਜ਼ਰੂਰ ਕਰਨਾ। ਬਾਕੀ ਹਮ ਆਪਸੇ ਮਿਲਤੇ ਹੈ ਨੈਕਸਟ ਵਾਲੇ ਵਲੋਗ ਕੇ ਅੰਦਰ, ਤਬ ਤੱਕ ਕੇ ਲੀਏ ਬਾਏ, ਥੈਂਕ ਯੂ ਟੂ ਆਲ ਐਂਡ ਲਵ ਯੂ, ਬਾਏ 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 ਬਾਏ, ਥੈਂਕ ਯੂ ਹੈ ਜੀ ਆਪ ਸਭ ਕਾ।